जी आया नू प्यारे दर्शकों, दिमागी कसरत दे अगले वीडियो विच सारिया का निघा स्वागत है। की तुसी इस बुझारत नू हल कर सकते हो? अंग्रेजी का हर अक्षर वक्रे अंक नू दर्शाता है। एडर जमा एडर बराबर कुईड। वीडियो नू पॉज करके इस बुझारत नू आप हल करन दा जतन करो अते मगरों दी पूरा वीडियो देख के अपने जवाब दा मिलान करो। की तुसी इस बुझारत दा हल कर पाए जा नहीं? आओ शुरू करिए। शुरुआत विच मैं देखदा कि मेरा मुढ़ला गणित दा सिद्धांत मैनू दसदा है कि कोई भी दो वड्डियां तो वड्डियां पंज अंकां वाली संख्यावां नू जोड़ के ਜਦੋਂ 6 ਅੰਕਾਂ ਵਾਲੀ ਸੰਖਿਆ ਪ੍ਰਾਪਤ ਹੁੰਦੀ ਹੈ ਤੇ ਉਸ ਜੋੜਫਲ ਵਿੱਚ ਆਈ 6 ਅੰਕਾਂ ਵਾਲੀ ਸੰਖਿਆ ਦਾ ਖੱਬਾ ਅੰਕ ਕਦੀ ਵੀ 1 ਤੋਂ ਜ਼ਿਆਦਾ ਨਹੀਂ ਹੋ ਸਕਦਾ, ਅਰਥਾਤ C ਹੋ ਗਿਆ 1। ਤੇ ਲਓ ਜੀ, ਮੈਂ C ਨੂੰ 1 ਕਰ ਦਿੱਤਾ ਤੇ ਨਾਲ ਦੇ ਨਾਲ ਜਿਹੜੇ 4 E ਹੈਗੇ ਨੇ ਉਹਨਾਂ 'ਚ ਇੱਕ ਤਰਤੀਬ ਬਣਦੀ ਹੈ, ਉਹਨਾਂ ਦੀ ਮੈਂ ਨਿਸ਼ਾਨਦੇਹੀ ਕਰ ਦਿੱਤੀ। ਹੁਣ ਮੈਂ ਸਾਰਾ ਧਿਆਨ ਈ ਵੱਲ ਦਵਾਂਗਾ। ਮੈਂ ਜਦ ਦੇਖਦਾ ਕਿ ਈ ਜਮ੍ਹਾਂ ਈ ਜੋੜ ਕੇ ਮੈਨੂੰ ਈ ਮਿਲਣਾ ਚਾਹੀਦਾ ਹੈ ਤੇ ਮੇਰੇ ਪੈਂਦੀ ਸੱਟੇ ਦਿਮਾਗ ਚ ਆਉਂਦਾ ਹੈ ਸਿਫਰ ਜਮ੍ਹਾਂ ਸਿਫਰ ਬਰਾਬਰ ਸਿਫਰ ਹੁੰਦਾ ਹੈ, ਤਾਂ ਗੱਲ ਬਣਦੀ ਹੈ ਸਿਫਰ, ਈ ਨੂੰ ਸਿਫਰ ਲਿਖਦੀ ਹੈ, ਉੱਤੇ ਸਿਫਰ ਤੇ ਥੱਲੇ ਸਿਫਰ, ਤੇ ਜੋੜ ਫਲ ਦੇ ਵਿੱਚ ਖੱਬੇ ਪਾਸੇ ਵੀ ਸਿਫਰ ਪਾ ਦੇਵਾਂ ਤੇ ਖੱਬੇ ਪਾਸੇ ਵਾਲੇ ਈ ਦੇ ਉੱਤੇ 2 ਡੀ ਨੇ ਤੇ 2 ਡੀ ਜਿਹੜੇ ਅਰਥਾਤ 2 ਇੱਕੋ ਅੰਕ ਕਿਹੜੇ ਹਨ ਜਿਹਨਾਂ ਨੂੰ ਜੋੜ ਕੇ ਮੈਨੂੰ ਸਿਫਰ ਮਿਲੇ। ਤੇ ਮੇਰਾ ਦਿਮਾਗ ਦੱਸਦਾ ਕਿ 5 ਜਮ੍ਹਾਂ 5 10, ਸੋ ਗੱਲ ਬਣਦੀ ਹੈ। ਪਰ ਜੋੜ ਫਲ ਦਾ ਅਖੀਰਲਾ ਅੰਕ ਵੀ ਡੀ ਹੈ, ਜਿਵੇਂ ਉੱਥੇ 5 ਪਾਵਾਂ ਤੇ ਹੁਣ ਜੋੜ ਫਲ ਦੇ ਵਿੱਚ ਜਿਹੜਾ ਅਖੀਰਲਾ ਅੰਕ ਡੀ ਹੈ ਉਹਦੇ ਉੱਤੇ 2 ਆਰ ਨੇ। ਕੀ ਕੋਈ ਇਹੋ ਜਿਹੇ 2 ਅੰਕ ਹਨ, ਸੋਰੀ, ਕੀ ਕੋਈ ਇਹੋ ਜਿਹਾ ਅੰਕ ਹੈ ਜਿਹਨੂੰ 2 ਨਾਲ ਗੁਣਾ ਕੀਤਾ ਜਾਏ ਜਾਂ 2 ਵਾਰ ਜੋੜਿਆ ਜਾਏ ਤੇ 5 ਮਿਲਦਾ ਹੈ? ਤੇ ਜਵਾਬ ਮਿਲਦਾ ਹੈ ਨਹੀਂ, ਕਿਉਂਕਿ 5 ਨੂੰ ਜੋੜਨ ਲਈ ਸਾਨੂੰ 1 ਜਮ੍ਹਾਂ 4 ਕਰਨਾ ਪੈਂਦਾ ਜਾਂ 2 ਜਮ੍ਹਾਂ 3 ਕਰਨਾ ਪੈਂਦਾ। ਸੋ 2 ਹੋਰ 3 ਵੱਖ ਵੱਖ ਨੇ, 1 ਹੋਰ 4 ਵੀ ਵੱਖ ਵੱਖ ਨੇ, ਪਰ ਇੱਥੇ ਆਰ ਏ ਅਰਥਾਤ ਸਾਨੂੰ ਇੱਕੋ ਹੀ ਸੰਖਿਆ ਚਾਹੀਦੀ ਹੈ, ਇਸ ਕਰਕੇ ਈ ਸਿਫਰ ਨਹੀਂ ਹੋ ਸਕਦਾ। ਹੁਣ ਜੇ ਮੈਂ 1 ਜਮ੍ਹਾਂ 1 ਲਵਾਂ ਤਾਂ 2 ਬਣ ਜਾਂਦਾ, ਸੋ 1 ਵੱਖਰਾ 2 ਵੱਖਰਾ, 2 ਜਮ੍ਹਾਂ 2 ਲਵਾਂ ਤਾਂ 4 ਬਣ ਜਾਂਦਾ, 2 ਵੱਖਰਾ 4 ਵੱਖਰਾ। ਇਸ ਤਰ੍ਹਾਂ ਮੈਂ ਚੱਲਦੇ ਚੱਲਦੇ ਜਦ 9 ਤੇ ਪਹੁੰਚਦਾ ਤਾਂ ਮੈਂ ਦੇਖਦਾ 9 ਜਮ੍ਹਾਂ 9 18 ਹੁੰਦਾ, ਅਰਥਾਤ 8 9 ਤੋਂ ਹੀ ਘੱਟ ਏ। ਜੇ ਮੈਨੂੰ ਆਰ ਜਮ੍ਹਾਂ ਆਰ ਜੋੜ ਕੇ ਇੱਕ ਹਾਸਲ ਮਿਲ ਜਾਏ ਤੇ 9 ਜਮ੍ਹਾਂ 9 18, 18 ਜਮ੍ਹਾਂ 1 19 ਤੇ ਗੱਲ ਬਣ ਜਾਏਗੀ, ਅਰਥਾਤ ਈ ਮੇਰਾ ਹੋ ਗਿਆ 9। ਸੋ ਮੈਂ 9 ਵਰਤਾ ਜੀ ਜੋੜ ਫਲ ਦੇ ਵਿੱਚ, ਮੈਂ ਖੱਬੇ ਪਾਸੇ ਵੀ 9 ਪਾ ਦਿੱਤਾ। ਹੁਣ ਜੋੜ ਫਲ ਦੇ ਵਿੱਚ ਜਿਹੜਾ ਖੱਬੇ ਪਾਸੇ ਵਾਲਾ 9 ਹੈ ਉਹਦੇ ਉੱਪਰ 2 ਡੀ ਨੇ। ਹੁਣ ਮੈਂ ਕੀ ਜੋੜਾਂ ਕਿ ਮੈਨੂੰ 9 ਮਿਲ ਜਾਏ? ਸੋ ਮੈਂ ਜਾਣਦਾ ਮੁੱਢਲੀ ਜੋੜਫਲ ਮੈਨੂੰ ਦੱਸਦਾ ਕਿ 4 ਜਮ੍ਹਾਂ 4 8 ਹੁੰਦਾ ਅਤੇ 9 9 9 ਜਮ੍ਹਾਂ 9 18 'ਚੋਂ 1 ਮੈਨੂੰ ਹਾਸਲ ਸੀਗਾ। ਸੋ 4 ਜਮ੍ਹਾਂ 4 8, 8 ਜਮ੍ਹਾਂ 1 ਹੋ ਗਿਆ 9, ਸੋ ਡੀ ਹੋ ਗਿਆ 4। ਲਓ ਜੀ, ਮੈਂ ਡੀ ਨੂੰ 4 ਕਰ ਦਿੱਤਾ। ਹੁਣ ਅਸੀਂ ਜਿਹੜਾ ਜੋੜਫਲ ਵਿੱਚ ਸੱਜੇ ਪਾਸੇ 4 ਹੈ ਉਹਦੇ ਉੱਤੇ 2 ਆਰ ਨੇ ਉਹ ਦੇਖੀਏ। ਹੁਣ ਮੈਂ ਜਾਣਦਾ 2 ਜਮ੍ਹਾਂ 2 4 ਹੁੰਦਾ, ਗੱਲ ਬਣਦੀ ਹੈ, ਪਰ ਮੈਨੂੰ 9 ਜਮ੍ਹਾਂ 9 18 ਅਤੇ ਮੈਨੂੰ 1 ਹਾਸਲ ਚਾਹੀਦਾ ਸੀ, 18 'ਚ ਜਿਹੜਾ 1 ਜੋੜ ਕੇ 9 ਆਉਣਾ ਸੀਗਾ। ਸੋ 2 ਜਮ੍ਹਾਂ 2 4 ਨਹੀਂ ਹੋ ਸਕਦਾ, ਇਸ ਕਰਕੇ ਫਿਰ ਮੈਂ ਕੀ ਕਰਦਾ, 7 ਜਮ੍ਹਾਂ 7 14 ਹੁੰਦਾ, ਸੋ 4 ਵੀ ਆ ਗਿਆ ਅਤੇ 1 ਹਾਸਲ ਵੀ ਬਣ ਗਿਆ, ਸੋ ਆਰ ਹੋ ਗਿਆ ਜੀ 7। ਲਓ ਜੀ, ਇਹ ਹੋ ਗਿਆ। ਇਹ ਇੰਨਾ ਹੱਲ ਕਰਨ ਦੇ ਨਾਲ ਸਾਡਾ 70% ਸਵਾਲ ਜਿਹੜਾ ਹੈ ਹੋ ਗਿਆ। ਇਹ 'ਚੋਂ ਜਿਹੜਾ ਸਭ ਤੋਂ ਟੇਢਾ ਹਿੱਸਾ ਸੀਗਾ ਉਹ ਸੀਗਾ ਈ, ਉਹ ਪੈਂਦੀ ਸੱਟੇ ਅਸੀਂ ਕਰ ਦਿੱਤਾ ਅਤੇ ਬਾਕੀ ਦਾ ਹੱਲ ਵੀ ਹੋ ਗਿਆ। ਹੁਣ ਬਾਕੀ ਤਾਂ ਬੜਾ ਹੀ ਸੌਖਾ ਹੈ। ਹੁਣ ਅਸੀਂ ਚੱਲਦੇ ਹਾਂ ਆਈ ਵੱਲ। ਹੁਣ ਆਈ ਆਈ ਅਰਥਾਤ 2 ਅੰਕਾਂ ਨੂੰ ਜੋੜ ਕੇ ਸਾਨੂੰ 2 ਵੱਖਰੇ ਅੰਕ ਮਿਲਣੇ ਚਾਹੀਦੇ ਨੇ, 1 ਮੈਂ ਲੈ ਨਹੀਂ ਸਕਦਾ, 1 ਵਰਤ ਚੁੱਕਾ। ਜੇ ਮੈਂ ਆਈ ਨੂੰ 2 ਲਵਾਂ ਤਾਂ 2 ਜਮ੍ਹਾਂ 2 4 ਹੁੰਦਾ ਅਤੇ 4 ਪਹਿਲੇ ਵਰਤਿਆ ਜਾ ਚੁੱਕਾ, ਸੋ ਇਹ ਵੀ ਨਹੀਂ ਹੋ ਸਕਦਾ। ਹੁਣ ਜੇ ਮੈਂ ਆਈ ਨੂੰ 3 ਲਵਾਂ, ਸੋ 3 ਜਮ੍ਹਾਂ 3 6, ਠੀਕ ਹੈ ਜੀ। ਸੋ ਚਲੋ ਮੈਂ ਇਹ ਕਰਕੇ ਦੇਖਦਾ, ਮੈਂ ਆਈ ਨੂੰ ਕਰ ਦਿੱਤਾ 3 ਅਤੇ ਉਹ ਨੂੰ ਕਰ ਦਿੱਤਾ 6। ਲਓ ਜੀ, ਸੋ 3 ਜਮ੍ਹਾਂ 3 6,
ਤੇ ਖੱਬੇ ਪਾਸੇ ਵਾਲਾ ਉਹ ਮੈਂ ਆਪਣੇ ਆਪ 6 ਲਿਖ ਦਿੱਤਾ। ਹੁਣ ਖੱਬੇ ਪਾਸੇ ਦੀਆਂ ਜਿਹੜੇ ਦੋ ਅੰਕ ਨੇ ਉਹ ਆ ਗਏ 16, ਤੇ ਹੁਣ ਮੈਨੂੰ ਦੋ ਏ ਚਾਹੀਦੇ ਨੇ। ਸੋ ਇਹ ਤਾਂ ਬੜਾ ਮੈਨੂੰ ਪਤਾ ਹੈ 8 ਜਮ੍ਹਾਂ 8 16 ਹੁੰਦਾ ਹੈ। ਸੋ ਲਓ ਜੀ ਇਹ ਹੋ ਗਿਆ ਸਾਡਾ 8 ਜਮ੍ਹਾਂ 8 16, ਤੇ ਇਹਦੇ ਨਾਲ ਹੋ ਗਿਆ ਬੁਝਾਰਤ ਦਾ ਹੱਲ। ਸੋ ਪਿਆਰੇ ਦਰਸ਼ਕੋ, ਇਸ ਹੱਲ ਵਿੱਚ ਮਜ਼ੇਦਾਰ ਗੱਲ ਇਹ ਹੈ ਕਿ ਇਹ ਹੱਲ ਆਪਣੇ ਆਪ ਵਿੱਚ ਵਿਲੱਖਣ ਹੈ, ਅਰਥਾਤ ਇਹ ਜਿਹੜਾ ਹੱਲ ਹੈ ਇਹ ਕਿਸੇ ਦੂਸਰੀ ਸੰਖਿਆ ਦੇ ਨਾਲ ਮੇਲ ਨਹੀਂ ਖਾਏਗਾ। ਜੇ ਤੁਸੀਂ ਇਸ ਨੂੰ ਕੋਈ ਹੋਰ ਸੰਖਿਆਵਾਂ ਫਿੱਟ ਕਰਕੇ ਕਰਨ ਦੀ ਕੋਸ਼ਿਸ਼ ਕਰੋ ਤੇ ਇਹਦਾ ਜਵਾਬ ਨਹੀਂ ਆਏਗਾ। ਮੈਂ ਇਹ ਜਿਹੜਾ ਬੁਝਾਰਤ ਹੈ ਕਿਤਿਓਂ ਕਿਤਾਬ ਚੋਂ ਨਹੀਂ ਲਈ, ਕਿਤਿਓਂ ਮੈਂ ਨੈੱਟ ਤੋਂ ਨਹੀਂ ਲਈ, ਇਹ 3 ਦਿਨ ਲਾ ਕੇ ਡਿਕਸ਼ਨਰੀ ਵਰਤ ਕੇ ਤੇ ਗਣਿਤ ਦਾ ਜੋੜ ਮੇਲ ਕਰਕੇ ਤੇ ਕਿੰਨੀਆਂ ਸਾਰੀਆਂ ਕਿਤਾਬਾਂ ਆਪਣੀਆਂ ਨੋਟਬੁੱਕ ਤੇ ਕੀਟੇ ਮਾਰ ਮਾਰ ਕੇ ਜੋੜ ਜੋੜ ਕੇ ਮੈਂ 3 ਦਿਨਾਂ 'ਚ ਇਹ ਬੁਝਾਰਤ ਜਿਹੜੀ ਹੈ ਉਹ ਤਿਆਰ ਕੀਤੀ ਹੈ। ਸੋ ਇਹ ਪੂਰਨ ਰੂਪ ਵਿੱਚ ਮੌਲਿਕ ਹੈਗੀ ਹੈ ਅਤੇ ਇਹਦਾ ਹੱਲ ਵੀ ਵਿਲੱਖਣ ਹੈ, ਇਹਦਾ ਕੋਈ ਦੂਸਰਾ ਹੱਲ ਨਹੀਂ। ਜੇ ਕਿਸੇ ਦਰਸ਼ਕ ਨੂੰ ਇਹਦਾ ਦੂਸਰਾ ਹੱਲ ਮਿਲਦਾ ਹੈ ਤੇ ਕਰੀਬ ਤੇ ਕਿਰਪਾ ਕਰਕੇ ਮੇਰੇ ਨਾਲ ਜ਼ਰੂਰ ਸਾਂਝਾ ਕਰਨਾ, ਕਿਉਂਕਿ ਮੈਂ ਪੂਰੀ ਕੋਸ਼ਿਸ਼ ਕਰਕੇ 2 ਦਿਨ 2.5 ਦਿਨ ਪਹਿਲੇ ਮੈਨੂੰ ਤਿਆਰ ਕਰਨ ਨੂੰ ਲਾਏ ਤੇ ਬਾਕੀ 1 ਦਿਨ ਮੈਂ ਇਹਨੂੰ ਪੂਰੀ ਪੁਸ਼ਟੀ ਕਰਨ ਨੂੰ ਲਗਾਇਆ ਤਾਂ ਕਿ ਇਹਦੇ ਵਿੱਚ ਕੋਈ ਦੂਸਰਾ ਹੱਲ ਨਾ ਬਣਦਾ ਹੋਵੇ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ। ਇਹੋ ਜਿਹੇ ਹੋਰ ਰੋਚਕ ਵੀਡੀਓ ਦੇਖਣ ਲਈ ਤੁਸੀਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ। ਸੋ ਚੈਨਲ ਦਾ ਨਾਮ ਸਰ ਚਟਸਾਲ ਹੈਗਾ, ਨਾਲ ਦਾਸ ਦਾ ਫੋਨ ਨੰਬਰ ਵੀ ਦਿੱਤਾ ਹੋਇਆ ਜਿਹਦੇ ਰਾਹੀਂ ਤੁਸੀਂ ਅਗਰ ਲੋੜ ਪਵੇ ਤਾਂ ਦਾਸ ਨਾਲ ਸੰਪਰਕ ਕਰ ਸਕਦੇ ਹੋ, ਆਪਣੇ ਮੁੱਢਲੇ ਵਿਚਾਰ ਦੇ ਆਪਣੇ ਕੀਮਤੀ ਵਿਚਾਰ ਦੇ ਸਕਦੇ ਹੋ ਤੇ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਇਸ ਬਾਰੇ ਕੁਛ ਨਾ ਕੁਛ ਜ਼ਰੂਰ ਲਿਖ ਸਕਦੇ ਹੋ। ਜੇ ਤੁਹਾਨੂੰ ਕੀਤੀ ਹੋਈ ਮਿਹਨਤ ਤੁਹਾਨੂੰ ਮਤਲਬ ਕਿ ਪ੍ਰਭਾਵਿਤ ਕਰਦੀ ਹੈ ਤੇ ਤੁਸੀਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਅਤੇ ਆਪਣੇ ਹੋਰ ਸਗੀ ਸੰਬੰਧੀਆਂ ਦੇ ਨਾਲ, ਮਿੱਤਰਾਂ ਦੇ ਨਾਲ ਜ਼ਰੂਰ ਇਹਨੂੰ ਸ਼ੇਅਰ ਕਰਿਓ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।